हेलो स्टूडेंट्स, अज असी पंजाबी यूनिवर्सिटी अंडर चल रहे फोर ईयर इंटीग्रेटेड बीए बीएड और बीएससी बीएड डिग्री प्रोग्राम दे सिलेबस बारे गल करांगे। बैच 2022-2024 एंड 2021-2025 सेमेस्टर वन दे विच तुहानूं जिहड़े कोर्स ने कोर्स वर्क है जिहड़ा इहदे विच पेपर ने जिहड़े वन ते टू। पहला पेपर आ बी एड दा फिलोसफिकल परसपैक्टिव इन एजुकेशन, टोटल मार्क्स 100 ने, जिहदे विच एक्सटर्नल 70 ने ते 30 ने जिहड़े इंटरनल ने। सैकेंड पेपर तुहानूं इस सेमेस्टर दे विच हैगा साइकोलॉजिकल परसपैक्टिव इन एजुकेशन, ये भी 100 नंबर ने ते 70 नंबर ने जिहड़े एक्सटर्नल ने 30 इंटरनल ने। इस तों इलावा इस सेमेस्टर दे विच तुहाडे ऑल सबजैक्ट्स ऑफ बी ए और बी एस सी अकॉर्डिंग टू सिलेबस, बी ए ते बी एस सी ऑर्डनरी जिहड़ा तुहाडा कोर्स चल रहा होगा नाल ओह सबजैक्ट तुहानूं विच ऐड होणगे। तां बी एड लई ये दो सबजैक्ट होणगे इस सेमेस्टर दे विच। इस तो बाद असी गल करांगे ऐसे बैच दी, सेमेस्टर टू दी, ऐसे प्रोग्राम दी। तां सेमेस्टर टू दे विच बी एड नाल रिगार्डिंग जिहड़े तुहाडे पेपर ने ओह होणगे एजुकेशनल पॉलिसी एंड प्लानिंग इन कॉन्टेंपरेरी इंडिया, ये भी 100 मार्क्स का टोटल होगा, 70 प्लस 30। फिर है करिकुलम डिवेलपमेंट, 100 मार्क्स का पेपर है, 70 एक्सटर्नल 30 इंटरनल। इस तो इलावा तुहाडे ऑल सबजैक्ट्स ऑफ बी ए और बी एस सी अकॉर्डिंग टू सिलेबस होएगा। जे असी तीसरे सेमेस्टर की गल करिए तां तीसरे सेमेस्टर दे विच तीन पेपर ने तुहाडे बी एड दे नाल संबंधित ने जिहड़े। पेपर वन होगा टीचिंग लर्निंग प्रोसैस, 100 मार्क्स का, 70 नंबर एक्सटर्नल ते 30 नंबर इंटरनल ने। सैकेंड पेपर होगा तुहाडा लाइब्रेरी रिसोर्सिज एंड आर्ट इन एजुकेशन, ये 50 नंबर का पेपर आ, 35 एक्सटर्नल ते 15 इंटरनल असैसमेंट आ। थर्ड पेपर इस सेमेस्टर दे विच तुहाडा बी एड नाल संबंधित होगा एक्सपीरियंटल लर्निंग, ये भी 50 नंबर का पेपर आ, 35 प्लस 15 ने इहदी डिवाइडेशन आ जो। इस तो इलावा इस सेमेस्टर दे विच बाकी सारे बी ए ते बी एस सी दे सिलेबस दे अकॉर्डिंग, पंजाबी यूनिवर्सिटी दे सिलेबस दे अकॉर्डिंग तुहाडे सब्जेक्ट्स नालों नाल चलणगे। अगे साडे कोल हैगा सेमेस्टर फोर, तां सेमेस्टर फोर दे विच बी ए बी एड जां बी एस सी बी एड दे विच बी एड वाले किहड़े सब्जेक्ट ने। पहले नंबर ते हैगा सोशियोलॉजिकल परसपैक्टिव इन एजुकेशन, 100 मार्क्स का पेपर है, 70 एक्सटर्नल प्लस 30 इंटरनल। फिर हैगा सैकेंड स्कूल मैनेजमेंट, 50 नंबर का पेपर है, 35 प्लस 15 करके आऊगा ये। फिर है एनरिचिंग लर्निंग थ्रू आई सी टी, ये भी 50 नंबर का पेपर है, 35 एक्सटर्नल ते 15 इंटरनल ने। इस तो इलावा ऑल सब्जेक्ट्स ऑफ बी ए और बी एस सी अकॉर्डिंग टू द सिलेबस, ਤਾਂ ਇਹ 4 ਸਮੈਸਟਰ ਦਾ ਸਿਲੇਬਸ ਆ ਤੁਹਾਡਾ। ਇਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਪੰਜਵਾਂ ਸਮੈਸਟਰ ਬੀ ਏ ਬੀ ਐਡ ਦਾ, ਬੀ ਐਸ ਸੀ ਬੀ ਐਡ ਦਾ। ਤਾਂ ਪੰਜਵੇਂ ਸਮੈਸਟਰ ਦੇ ਵਿੱਚ ਜਿਹੜੇ ਬੈਚ ਜਿਨ੍ਹਾਂ ਦਾ ਪਰਟੀਕੂਲਰ ਅਸੀਂ ਸਿਲੇਬਸ ਕਰ ਰਹੇ ਹਾਂ ਇਹਨਾਂ ਦੇ ਵਿੱਚ ਕੀ ਆ ਕਿ ਪੈਡਾਗੋਜੀ ਆਫ ਸਕੂਲ ਸਬਜੈਕਟ ਪਾਰਟ 1 ਜਿਹੜਾ 50 ਨੰਬਰ ਦਾ ਹੋਊਗਾ, ਐਕਸਟਰਨਲ ਜਿਹੜੇ ਨੇ ਉਹ 35 ਨੰਬਰ, ਇੰਟਰਨਲ ਜਿਹੜੇ ਨੇ ਉਹ 15 ਨੰਬਰ। ਤਾਂ ਪਾਰਟ 1 ਦੇ ਵਿੱਚ ਕੋਈ ਵੀ ਤੁਸੀਂ ਦੋ ਸਬਜੈਕਟ ਚੁਣਨੇ ਨੇ, ਲੈਂਗੁਏਜਿਸ, ਜੋ ਵੀ ਤੁਹਾਡੀ ਲੈਂਗੁਏਜ ਹੋਊਗੀ, ਸਾਇੰਸ, ਮੈਥ, ਕੰਪਿਊਟਰ, ਕਮਰਸ, ਸੋਸ਼ਲ ਸਾਇੰਸ, ਹੋਮ ਸਾਇੰਸ, ਐਗਰੀਕਲਚਰ, ਇਸ ਤਰ੍ਹਾਂ ਨਾਲ ਤੁਸੀਂ ਜਿਹੜੇ ਨੇ ਇਹ ਸਬਜੈਕਟ ਚੁਣ ਸਕਦੇ ਹੋ। ਤਾਂ ਇਹ ਜਿਹੜੇ ਸਬਜੈਕਟ ਨੇ ਇਹ ਵੀ 50 ਨੰਬਰ ਦਾ ਪੇਪਰ ਆ, 35 ਪਲੱਸ 15।
ਨਾਲ ਕੀ ਆ ਆਲ ਸਬਜੈਕਟਸ ਆਫ ਬੀ ਏ ਔਰ ਬੀ ਐਸ ਸੀ ਅਕੋਰਡਿੰਗ ਟੂ ਸਿਲੇਬਸ। ਅੱਗੇ ਛੇਵਾਂ ਸਮੈਸਟਰ ਆ, ਛੇਵੇਂ ਸਮੈਸਟਰ ਦੇ ਵਿੱਚ ਪੈਡਾਗੋਗੀ ਆਫ ਆ ਸਕੂਲ ਸਬਜੈਕਟ ਪਾਰਟ ਟੂ, ਤਾਂ ਪਾਰਟ ਟੂ ਦੇ ਵਿੱਚ ਵੀ ਸੇਮ ਪ੍ਰੋਸੈਸ ਆ, ਤੁਹਾਡੇ ਦੋ ਜਿਹੜੇ ਨੇ ਤੁਸੀਂ ਚੁਣਨੇ ਨੇ ਸਬਜੈਕਟ, ਪੰਜਾਹ ਪਲੱਸ ਪੈਂਤੀ ਦਾ ਹੀ ਹੋਊਗਾ। ਅੱਗੇ ਸੱਤਵਾਂ ਸਮੈਸਟਰ ਆ, ਸੱਤਵੇਂ ਸਮੈਸਟਰ ਦੇ ਵਿੱਚ ਤੁਹਾਡੀ ਟੀਚਿੰਗ ਪ੍ਰੈਕਟਿਸ ਆ ਸਕੂਲ ਇੰਟਰਨਸ਼ਿਪ ਸਬਜੈਕਟ ਵਨ, ਸਕੂਲ ਇੰਟਰਨਸ਼ਿਪ ਸਬਜੈਕਟ ਟੂ, ਅੰਗੇਜਮੈਂਟ ਵਿਦ ਕਮਿਊਨਿਟੀ। ਤਾਂ ਇਹਨਾਂ ਦੀ ਮਾਰਕਸ ਦੀ ਡਿਵੀਜ਼ਨ ਹੈਗੀ ਆ ਥਿਊਰੀ ਦੇ 130 ਨੰਬਰ ਇੱਕ ਸਬਜੈਕਟ ਦੇ, ਜਿਹਦੇ ਵਿੱਚ ਐਕਸਟਰਨਲ 100 ਅਤੇ 30 ਇੰਟਰਨਲ ਹੋਣਗੇ, ਇਸੇ ਤਰ੍ਹਾਂ ਦੂਜੇ ਸਬਜੈਕਟ ਦੇ। ਤਾਂ ਟੋਟਲ ਜਿਹੜਾ ਇਹ ਹੋਊਗਾ ਤੁਹਾਡਾ ਕੋਰਸ ਵਰਕ ਇਹਦੇ ਵਿੱਚ, ਇਹ ਤੁਹਾਡਾ 300 ਨੰਬਰ ਦਾ ਹੋਊਗਾ, ਜਿਹਦੇ ਵਿੱਚ 75 ਨੰਬਰ ਇੰਟਰਨਲ ਹੋਣਗੇ ਅਤੇ 225 ਤੁਹਾਡੇ ਐਕਸਟਰਨਲ ਹੋਣਗੇ। ਅੰਗੇਜਮੈਂਟ ਵਿਦ ਕਮਿਊਨਿਟੀ ਦੀ ਫਾਈਲ ਆ ਜਿਹੜੀ ਉਹ 40 ਨੰਬਰ ਨੇ ਟੋਟਲ, 25 ਪਲੱਸ 15। ਤਾਂ ਅੰਗੇਜਮੈਂਟ ਕਮਿਊਨਿਟੀ ਦੀ ਫਾਈਲ ਕਿਵੇਂ ਬਣਾਉਣੀ ਹੈ, ਵੀ ਵੀਡੀਓ ਪਾਈ ਹੋਈ ਹੈ ਮੇਰੀ, ਤਾਂ ਤੁਸੀਂ ਉੱਥੋਂ ਗਾਈਡਲਾਈਨਸ ਲੈ ਸਕਦੇ ਹੋ, ਹੈਲਪ ਲੈ ਸਕਦੇ ਹੋ। ਇਸ ਤੋਂ ਬਾਅਦ ਅੱਠਵਾਂ ਸਮੈਸਟਰ ਆ ਇੰਟੀਗ੍ਰੇਟਿਡ ਕੋਰਸ ਦਾ, ਅੱਠਵੇਂ ਸਮੈਸਟਰ ਦੇ ਵਿੱਚ ਤੁਹਾਡੇ ਪੇਪਰ ਹੈਗੇ ਨੇ ਅਸੈਸਮੈਂਟ ਫਾਰ ਲਰਨਿੰਗ 100 ਮਾਰਕਸ, 70 ਪਲੱਸ 30, ਫਿਰ ਜੈਂਡਰ ਸਕੂਲ ਐਂਡ ਸੁਸਾਇਟੀ 50 ਅਤੇ 35, 50 ਦੇ ਵਿੱਚ 35 ਪਲੱਸ 15, ਫਿਰ ਇਨਕਲੂਸਿਵ ਸਕੂਲ 35 ਜਿਹੜੇ ਨੇ ਥਿਊਰੀ ਦੇ, 15 ਇੰਟਰਨਲ, ਅੰਡਰਸਟੈਂਡਿੰਗ ਦਾ ਸੈਲਫ 35 ਪਲੱਸ 15, ਰੀਡਿੰਗ ਐਂਡ ਰਿਫਲੈਕਟਿੰਗ ਔਨ ਟੈਕਸਟ 35 ਪਲੱਸ 15, ਸਟਰੈਂਥਨਿੰਗ ਲੈਂਗੁਏਜ ਪ੍ਰੋਫੀਸ਼ੈਂਸੀ 35 ਪਲੱਸ 15, ਹੈਲਥ ਐਂਡ ਫਿਜ਼ੀਕਲ ਐਜੂਕੇਸ਼ਨ, ਇਹ ਵੀ 50 ਨੰਬਰ ਦਾ ਪੇਪਰ ਆ, 35 ਪਲੱਸ 15 ਕਰਕੇ ਆਊਗਾ। ਫਿਰ ਕੋਈ ਵੀ ਦੋ ਆਪਸ਼ਨ ਤੁਸੀਂ ਚੁਣਨੇ ਨੇ ਨੀਚੇ ਵਾਲਿਆਂ 'ਚੋਂ, ਇਹ ਵੀ 50-50 ਨੰਬਰ ਦੇ ਹੋਣਗੇ, ਅਤੇ 35 ਥਿਊਰੀ ਦੇ ਅਤੇ 15 ਇੰਟਰਨਲ ਹੋਣਗੇ। ਇਸ ਤਰ੍ਹਾਂ ਨਾਲ ਇਹ ਸਮੈਸਟਰ ਆ ਜਿਹੜਾ ਉਹ 500 ਨੰਬਰ ਦਾ ਹੋਊਗਾ, ਜਿਹਦੇ ਵਿੱਚ 350 ਜਿਹੜੇ ਨੇ ਐਕਸਟਰਨਲ ਹੋਣਗੇ ਅਤੇ 150 ਨੇ ਜਿਹੜੇ ਉਹ ਇੰਟਰਨਲ ਅਸੈਸਮੈਂਟ ਦੇ ਹੋਣਗੇ। ਤਾਂ ਇਸ ਤਰ੍ਹਾਂ ਨਾਲ ਤੁਹਾਡਾ ਇਹ ਜਿਹੜਾ ਓਵਰਆਲ ਸਬਜੈਕਟ ਮੈਟਰ ਤੁਹਾਡਾ ਕੀ ਆ, ਕਿਹੜੇ ਕਿਹੜੇ ਪੇਪਰ ਨੇ, ਕਿਹੜੇ ਸਮੈਸਟਰ ਦੇ ਵਿੱਚ ਕਿਵੇਂ ਡਿਵੀਜ਼ਨ ਆ ਇਹਨਾਂ ਦੀ, ਉਹ ਤੁਹਾਨੂੰ ਦੱਸਿਆ ਗਿਆ ਹੈ। ਤਾਂ 4 ਸਾਲਾ ਕੋਰਸ ਆ ਇਹ, ਜਿਹਦੇ ਵਿੱਚ ਬੀ ਏ ਅਤੇ ਬੀ ਐਡ ਦੇ ਸਬਜੈਕਟ ਨੇ ਨਾਲੋਂ ਨਾਲ ਚੱਲ ਰਹੇ ਨੇ। ਤਾਂ ਅੱਜ ਦੀ ਵੀਡੀਓ 'ਚ ਇੰਨਾ ਹੀ ਕਾਫੀ, ਅੱਗੇ ਵੀਡੀਓਜ਼ ਬਣਾਈਆਂ ਹੋਈਆਂ ਨੇ ਇਕੱਲੇ ਇਕੱਲੇ ਪੇਪਰ ਦਾ, ਜਿਹੜਾ ਸਬਜੈਕਟ ਮੈਟਰ ਆ ਤੁਹਾਨੂੰ ਉਹ ਸਿਲੇਬਸ ਆ ਜਿਹੜਾ ਵਿਦ ਪ੍ਰੋਜੈਕਟ ਵਰਕ, ਉਹ ਸਾਰੀ ਗਾਈਡੈਂਸ ਤੁਹਾਨੂੰ ਮਿਲ ਜੂਗੀ। ਤਾਂ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਤੁਹਾਨੂੰ ਇਨਫੋਰਮੇਸ਼ਨ ਮਿਲ ਸਕੇ, ਅਤੇ ਬਾਕੀ ਸਬਜੈਕਟ ਮੈਟਰ ਆ ਜਿਹੜਾ ਤੁਸੀਂ ਉਹ ਫੋਲੋ ਕਰ ਸਕੋ, ਅਤੇ ਵੱਧ ਤੋਂ ਵੱਧ ਹੈਲਪ ਲੈ ਸਕੋ। ਓਕੇ, ਥੈਂਕਸ।